ਦੀ ਬਾਤ ਚੱਲਿਆ ਕਿੱਥੋਂ ਆਏ ਹੋ ਅੱਡੇ ਤੋਂ ਆਏ ਕੀ ਕਰਦੇ ਰਹਿੰਦੇ ਹੋ ਆ ਡੋਲੂ ਦਾ ਡੋਲੂ ਵਿੱਚ ਕੀ ਆ ਪੱਕਾ ਦੁੱਤੀ ਹੈ ਨਾ ਜਾਓ ਜੀ ਪੈਰਾ ਲਾਉਣ ਦੀ ਲੋੜ ਕਿਉਂ ਪੈ ਰਹੀ ਹੈ ਦੇਖੋ ਆਪਣੀ ਜਵਾਨੀ ਕਿਸ ਪਾਸੇ ਦੇ ਉੱਤੇ ਜਾ ਰਹੀ ਸੀਗੀ ਹਨਾ ਉਹਨੂੰ ਰੋਕਣ ਦੇ ਲਈ ਆਪਾਂ ਨੂੰ ਪੈਰਾ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਸੀ ਚਿੱਟੇ ਨੂੰ ਰੋਕਣ ਲਈ ਜੀ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਹੈਗੀਆਂ ਤਾਂ ਸਾਨੂੰ ਮਜਬੂਰਨ ਹੀ ਮਤਲਬ ਕਿ ਇਸ ਆਪਣੇ ਆਪ ਹੀ ਆਮ ਪਬਲਿਕ ਨੂੰ ਪਹਿਰਾ ਲਗਾਉਣਾ ਪਿਆ ਹੈ ਕਿਉਂਕਿ ਜਿਹੜੇ ਡਰੱਗਸ ਵੇਚਣ ਵਾਲੇ ਚਿੱਟਾ ਵੇਚਣ ਵਾਲੇ ਨੇ ਇਹ ਰਾਤ ਨੂੰ ਹੀ ਮੋਸਟਲੀ ਗੱਡੀਆਂ 'ਚ ਲੈ ਕੇ ਜਾਂਦੇ ਨੇ ਨਸ਼ਾ ਔਰ ਉੱਥੇ ਜਾ ਕੇ ਵੇਚਦੇ ਨੇ ਅਤੇ ਲੋਕ ਰਾਤ ਨੂੰ ਹੀ ਚੋਰੀਆਂ ਕਰਦੇ ਨੇ ਜਿਵੇਂ ਖੇਤਾਂ ਦੇ ਵਿੱਚ ਟ੍ਰਾਂਸਫਰ ਵਗੈਰਾ ਲਾ ਲੈਂਦੇ ਨੇ ਇਹ ਇਹਨਾਂ ਨੂੰ ਠੱਲ ਪਾਉਣ ਦੇ ਲਈ ਰਾਤ ਨੂੰ ਸਾਨੂੰ ਪਹਿਰਾ ਲਾਉਣਾ ਪਿਆ ਹੈ ਅਸੀਂ ਇਸ ਵੱਲੋਂ ਕਰਮ ਵਾਲੇ ਹਾਂ ਬਈ ਜਿੱਥੇ ਜਿੱਥੇ ਅਸੀਂ ਕਮੇਟੀਆਂ ਬਣਾਈਆਂ ਪ੍ਰਸ਼ਾਸਨ ਨੇ ਸਾਡਾ ਹਰ ਇੱਕ ਤਰੀਕੇ ਨਾਲ ਚਾਹੇ ਉਹ ਮੋਗੇ ਵਾਲੇ ਹੈਗੇ ਡਿਪਟੀ ਸਾਹਿਬ ਹੈ ਸਾਰੇ ਉਹ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਕਿਉਂਕਿ ਬਈ ਜੇ ਕਾਨੂੰਨ 'ਚ ਰਹਿ ਕੇ ਕੰਮ ਕਰਾਂਗੇ ਤਾਂ ਪ੍ਰਸ਼ਾਸਨ ਵੀ ਸਾਥ ਦੇਊਗਾ ਕਿਉਂ ਨਾ ਦੇਊਗਾ ਪਿਛਲੇ ਕੁਛ ਸਮਿਆਂ ਵਿੱਚ ਜਿਹੜੀ ਹੈਗੀ ਹੈ ਆਪਣੇ ਇਲਾਕੇ ਵਿੱਚ ਕੁਛ ਡਰੱਗ ਕਮੇਟੀਆਂ ਬਣੀਆਂ ਸੀਗੀਆਂ ਐਂਟੀ ਡਰੱਗ ਕਮੇਟੀ ਜਿਹਨੂੰ ਕਹਿ ਦਿੰਦੇ ਹਾਂ ਮੈਂ ਕਹੂੰਗਾ ਕਿ ਇੱਕ ਜਿਹੜਾ ਹੈਗਾ ਪਬਲਿਕ ਦਾ ਸਾਡੇ ਨਾਲ ਕਨੈਕਟ ਹੋਣ ਦਾ ਇੱਕ ਤਰੀਕਾ ਹੈਗਾ ਬਟ ਮੈਂ ਇੱਥੇ ਇੱਕ ਗੱਲ ਹੋਰ ਸਾਫ਼ ਕਰਨਾ ਚਾਹੂੰਗਾ ਕਿ ਜਿੱਥੇ ਐਕਸ਼ਨ ਦੀ ਗੱਲ ਆਉਂਦੀ ਹੈ ਦੈਟ ਪੁਲਿਸ ਇਜ਼ ਆਥੋਰਾਈਜ਼ ਟੂ ਟੇਕ ਐਕਸ਼ਨ ਮੈਂ ਇਹੀ ਗੱਲਬਾਤ ਕਰਦਾ ਹੈਗਾ ਕਿ ਜਿਹੜਾ ਐਕਸ਼ਨ ਕਰਨਾ ਹੈਗਾ ਉਹ ਪੁਲਿਸ ਨੇ ਕਰਨਾ ਹੈਗਾ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੋ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਕਿਸ ਏਰੀਏ ਵਿੱਚ ਕਿਹੜਾ ਬੰਦਾ ਹੈਗਾ ਜਿਹੜਾ ਨਸ਼ੇ ਵੇਚ ਰਿਹਾ ਹੈਗਾ ਅਗਰ ਕੋਈ ਬੰਦਾ ਐਡਿਕਟ ਹੈਗਾ ਹੈ ਤਾਂ ਉਹਨੂੰ ਆਪਾਂ ਜਿਹੜਾ ਹੈਗਾ ਇਲਾਜ ਕਰਾ ਸਕੀਏ ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾ ਸਕੀਏ